ਦੋਸਤੋ ਅੱਜ ਅਸੀਂ ਗੱਲ ਕਰਦੇ ਹਾਂ ਕੁਝ ਹੋਮੋਨਿਮਸ ਦੀ। ਹੋਮੋਨਿਮਸ ਉਹ ਹੁੰਦੇ ਵਰਡ ਜਿਨ੍ਹਾਂ ਦੇ ਆਵਾਜ਼ ਇੱਕੋ ਜਿਹੀ ਨਿਕਲ ਲੱਗਦੀ ਹੈ, ਬੋਲਣ 'ਚ ਇੱਕੋ ਜਿਹੇ ਲੱਗਦੇ ਆ, ਲੇਕਿਨ ਉਹਨਾਂ ਦੇ ਸਪੈਲਿੰਗ ਤੇ ਉਹਨਾਂ ਦੇ ਜਿਹੜੇ ਮਤਲਬ ਨੇ ਉਹ ਬਿਲਕੁਲ ਅਲੱਗ-ਅਲੱਗ ਹੁੰਦੇ ਨੇ। ਹੁਣ ਜਿਵੇਂ ਇਹ ਦੋ ਵਰਡ ਦੇਖੋ, ਲਾਈਟਨਿੰਗ ਤੇ ਲਾਈਟਨਿੰਗ, ਬਈ ਬੋਲਣ 'ਚ ਇੱਕੋ ਜਿਹੇ ਨੇ, ਹਲਕਾ ਜਿਹਾ ਸਪੈਲਿੰਗ 'ਚ ਫਰਕ ਹੈ, ਇੱਥੇ ਈ ਐਡ ਹੋਇਆ ਵਾ ਤੇ ਲੇਕਿਨ ਇਹਨਾਂ ਦੇ ਮਤਲਬ ਬਿਲਕੁਲ ਅਲੱਗ ਹੈ। ਇਹ ਲਾਈਟਨਿੰਗ ਦਾ ਮਤਲਬ ਹੁੰਦਾ ਮੇਕ ਲਾਈਟਰ, ਹਲਕਾ ਕਰਨਾ, ਘੱਟ ਕਰਨਾ। We appealed to the court for lightening punishment but of no avail। ਅਸੀਂ ਕੋਰਟ ਨੂੰ ਦਰਖਾਸਤ ਕੀਤੀ ਸੀ ਕਿ ਸਾਡੀ ਸਜ਼ਾ ਘਟਾ ਦਿਓ, ਪਰ ਕੋਈ ਫਾਇਦਾ ਨਹੀਂ ਹੋਇਆ। ਇਹ ਲਾਈਟਨਿੰਗ ਦਾ ਮਤਲਬ ਹੁੰਦਾ ਬਿਜਲੀ ਕੜਕਣਾ, ਇਲੈਕਟ੍ਰਿਕ ਡਿਸਚਾਰਜ ਆਫ ਕਲਾਊਡ। ਦੇयर ਵਾਜ਼ ਲਾਈਟਨਿੰਗ ਇਨ ਦਾ ਸਕਾਈ ਲਾਸਟ ਨਾਈਟ। ਕੱਲ ਰਾਤ ਜਿਹੜੀ ਹੈ ਅਸਮਾਨ ਦੇ ਵਿੱਚ ਬਿਜਲੀ ਕੜਕੀ ਸੀ। ਤੇ ਦੋਸਤੋ ਐਸੀ ਬਹੁਤ ਸਾਰੀ ਵੀਡੀਓ ਦੇਖਣ ਵਾਸਤੇ ਮੇਰੇ ਚੈਨਲ ਨੂੰ ਪਲੀਜ਼ ਸਬਸਕ੍ਰਾਈਬ ਕਰੋ।